प्यारे बच्चों, आज असं अपना जो नेक्स्ट टॉपिक डिस्कस करन जा रहे हैं उसका नाम है क्रेब वीव। इस क्रेब वीव नू ओटमील वीव भी कहते हैं। ठीक है, क्रेब वीव बारे सब तो पहला असं यदि करैक्टरिस्टिक्स डिस्कस करांगे। इंपॉर्टेंट करैक्टरिस्टिक्स की ने, पहला वो कह रहा है कि क्रेब वीव इज ए फैंसी वीव। जड़ी एक क्रेप वीव है, यह एक फैंसी वीव है। मीनस इस वीव के द्वारा ताडे कपड़े के जो इफेक्ट प्रोड्यूस होएगा वो एक फैंसी टाइप इफेक्ट प्रोड्यूस होएगा। सो इस करके इनू फैंसी वीव भी कहा जाता है। अगला है, इट इज आल्सो नोन एज ओटमील वीव। तुहानू मैं जिस तरह पहले ही दसिया कि इस क्रेप वीव नू ओटमील वीव भी कहा जाता है। दैट इज योर ओटमील वीव। अगर तुहानू पेपर च पूछ लैंदे ने मेक ए डिजाइन ऑफ ओटमील वीव, तो ओटमील वील जी है ओटमील वीव है, यह क्रेब वीव नू ही कहते हैं। हाई ट्विस्टेड यान नोन एज क्रेप यान इज यूज। इस पर्टिकुलर वीव के द्वारा जो कपड़ा बनता है उस कपड़े को बनाने लिए असी हाई ट्विस्टेड यान यूज करते हैं। दैट इज योर हाई ट्विस्ट यान। आम असी नॉर्मल यान यूज, क्योंकि कपड़ा देखो जड़ा भी बनता वह धागे नाल बनता, हर एक धागे दे विच एक ट्विस्ट पई हुंदी है, जिन्हों ही पंजाबी च कह दिंदे मरोड़ी। ते वो है एक नॉर्मल या एवरेज सीधे हिसाब का, वह चाहे ट्विस्ट दिती हुंदी है। बट एक इहो जिहा यान फादर बनता जिस चाहे ट्विस्ट लैवल ज़्यादा दिता हुंदा है, उसनों असी कह दिंदे हाई ट्विस्टड यान। इस हाई ट्विस्टड यान नूं असी क्रेप यान कह दिंदे हां, तां असी जो कि इस पर्टिकुलर क्रेप फैब्रिक नूं बनाने लई असीं यूज करते हैं। क्रेप फैब्रिक हैज करलिंग प्रॉपर्टीज। इस वीव के द्वारा जिहड़ा साडा फैब्रिक बनता है, जिहड़ा क्रेप फैब्रिक बनता है, वह की है साइडां तों करलिंग प्रॉपर्टी। मीनस अंदर नूं मुड़न वाल, अंदर नूं इह वाला कपड़ा मुड़दा है। वह मुड़दा क्यों है? क्योंकि इस पर्टिकुलर फैब्रिक नूं बनाने लई असीं जिहड़ा धागा यूज करते पए, दैट इज योर हाई ट्विस्ट यान। उस धागे दे विच इक लैवल तो वध ट्विस्ट है। हुण किसी चीज़ अगर असी ज़्यादा मरोड़ी दे देंगे तो वह की है धागा कट्ठा होना शुरू हो जाएगा। तो उस तरह ही इहो जिहा धागा जदों असी इस धागे दे नाल, जदों असी हाई ट्विस्टड यान दे नाल जदों असी कपड़ा बनावांगे, तां जदों वह कपड़ा भी बनेगा उस च भी करलिंग प्रॉपर्टी आ जाएगी, मुड़न की प्रॉपर्टी आ जाएगी। साइड दोनों एजिस तो अंदर नूं मुड़न की प्रॉपर्टी आ जाएगी। दैट इज मेनली ड्यू टू हाई ट्विस्ट यान। सच वीव प्रोड्यूसिस ब्रोकन इररेगुलर अपेयरेंस ऑन द फेस ऑफ द फैब्रिक। यह जड़ी वीव के द्वारा जो कपड़े के सरफेस उत्ते जो इफेक्ट प्रोड्यूस होता वो एक ब्रोकन इररेगुलर अपेयरेंस प्रोड्यूस करता। मीनस सानू कुछ समझ, अही कपड़ा जो सरफेस तो देखेंगे, अही फेस तो जो देखेंगे टॉप तो सानू पता ही नहीं लगेगा कि यार कपड़ा किस तरह बनेगा। ठीक है, सो एक ब्रोकन इररेगुलर अपेयरेंस। इररेगुलर मीनस अही टुटवा, टुट टुट के इफेक्ट आया है। मीनस अही इफेक्ट क्लैरिफाई, जिस तरह मान लो ट्विल वीव बनती है, ट्विल वीव दे विच की है एक कॉन्टीन्यूस डायगनल लाइन बनती है, सानू पता लग जाता है कि कपड़ा देख के हाँ जी ट्विल वीव का बनेगा। ठीक है, हुण प्लेन वीव है उस सिंपल वन वन डाउन है, अही उहदा कपड़ा देखांगे, सानू अही देख लेंगे दूरों कि हाँ जी धागे वन वन डाउन है, यह जी प्लेन वीव का कपड़ा है। वो सानू वीव देख के सानू पता लग जाता है कि एक किस वीव के द्वारा यह वाला कपड़ा बनेगा, यह प्लेन का कपड़ा कि ट्विल वीव का कपड़ा। बट इस पर्टिकुलर वीव के द्वारा जो कपड़ा बनेगा अभी जज ही नहीं कर पावे कि इस बनाने लिए किस तरह का इफेक्ट, किस तरह की वीव यूज की गई है। बड़ी इररेगुलर ब्रोकन टाइप यूज करते, इस करके इस कपड़े के उत्ते बड़ा इररेगुलर अपेयरेंस आती है। इट प्रोड्यूसिस रफ इररेगुलर सर्फिस। इररेगुलर अपेयरेंस ਦੇ ਨਾਲ ਇਹ ਕੱਪੜੇ ਦੇ ਸਰਫੇਸ ਦੇ ਉੱਤੇ ਰਫ ਇਰੈਗੂਲਰ ਸਰਫੇਸ ਵੀ ਕ੍ਰੀਏਟ ਕਰਦੀ ਹੈ। ਮੀਨਸ ਜਿਹੜਾ ਇਹਦਾ ਇਸ ਵੀਵ ਦੇ ਦੁਆਰਾ ਜਿਹੜਾ ਸਾਡਾ ਕੱਪੜਾ ਬਣੇਗਾ ਉਹਦੀ ਜਿਹੜੀ ਸਰਫੇਸ ਹੈ ਉਹ ਇਰੈਗੂਲਰ ਟਾਈਪ ਹੋਏਗੀ, ਰਫ ਹੋਏਗਾ ਕੱਪੜਾ। ਐਂਡ ਇਟ ਇਜ਼ ਯੂਜ਼ਡ ਫੋਰ ਸ਼ਰਟਿੰਗ, ਹੋਮ ਫਰਨਿਸ਼ਿੰਗ, ਲੇਡੀਜ਼ ਵੇਅਰ ਐਕਸੈਟਰਾ। ਤੇ ਇਸ ਵੀਵ ਦੇ ਦੁਆਰਾ ਜਿਹੜਾ ਸਾਡਾ ਕੱਪੜਾ ਬਣਦਾ ਉਹ ਫਾਈਨਲੀ ਅਸੀਂ ਸ਼ਰਟਿੰਗ, ਹੋਮ ਫਰਨਿਸ਼ਿੰਗ, ਲੇਡੀਜ਼ ਵੇਅਰ ਦੇ ਵਾਸਤੇ ਯੂਜ਼ ਕਰ ਸਕਦੇ ਹਾਂ। अगला पॉइंट कह रहा है, इट हैज़ नो पैटर्न एंड इज रिवर्सिबल। इस मैं अगर तुम दसा कि इस वीव के द्वारा जरा कपड़े के सर्फेस का जो इफेक्ट प्रोड्यूस होंगे वो इररेगुलर टाइप प्रोड्यूस होंगे। मीनस अभी जज ही नहीं कर सकते कि किस तरह का, किस तरह पैटर्न के ना वाला कपड़ा बने। सो ए सर्फेस उत्ते किसी तरह का कोई पैटर्न तुम्हें दिखाई नहीं देगा, तो इस तरह का कपड़ा जो होंगे वो रिवर्सिबल टाइप होंगे। फैब्रिक हैज़ ए ग्रेनी सर्फेस ड्यू टू हाई ट्विस्ट यान। ये जो फैब्रिक होंगे एक
दानेदार फैब्रिक होता है, मीन्स अगर तुम ये कपड़ा क्रेप फैब्रिक फट के अगर ये सरफेस उत्ते तुम हाथ लगाओगे ना तो तुम इस तरह लगेगा जिस तरह दाने दाने कितने उभरे हुए हैं कपड़े के सरफेस के उत्तों, तो तुम वो दाने अपने हाथ के नाल महसूस होंगे कि कुछ दानेदार साडे फैक्ट पर लग रहा है, उन्होंने कहते हैं ग्रेनी सरफेस। यह सारा इफेक्ट होंगे ड्यू टू हाई ट्विस्ट यार्न, जो अभी हाई ट्विस्ट यार्न यूज करते हैं वो करके यहोजा ग्रेनी सरफेस या ग्रैनुलर सरफेस दानेदार सरफेस जरा प्रोड्यूस होंगे। द प्रोडक्शन ऑफ क्रेप फैब्रिक इज समवट डिफिकल्ट एंड इनवॉल्व सम अमाउंट ऑफ एक्सपेरिमेंट। इस क्रेप वी फैब्रिक की जी प्रोडक्शन है वो थोड़ी डिफिकल्ट है, यू कैन से इट इज हिट एंड ट्रायल मैथड, मीनस एच कोई धागे की आपसी इंटरलेसमेंट का कोई फिक्स पैटर्न नहीं होता, ऐसे करके इस कपड़े के द्वारा जो कपड़ा प्रोड्यूस किया जाता है वो सारी सर्फेस होंगी दैट इज योर इररेगुलर सर्फेस प्रोड्यूस, इररेगुलर सर्फेस प्रोड्यूस होंगे ठीक है, वो उदो ही प्रोड्यूस हो सकता है जो सू पता ही नहीं कि धागे ने बार से वैफ्ट ने आपस किस वे इंटरलेस होना, वो इस दे विच की है कोई फिक्स नहीं होता, इस करके यू कैन से कि हिट एंड ट्रायल मैथड होंगे एच इस वीव न बनाने का जो असी अगे डिस्कस करांगे। सो इस करके द प्रोडक्शन ऑफ क्रेप वीव इज समवट डिफिकल्ट, इसनों बनाना थोड़ा डिफिकल्ट है, तो सम इनवॉल्व सम अमाउंट ऑफ एक्सपेरीमेंट, वही मैं तुम्हें पहले ही गल कर रही थी कि इस हिट एंड ट्रायल है एक्सपेरीमेंट करने पैंते कि अस तरह नहीं इस तरह कर लें तो यह जरा कपड़ा प्रोड्यूस कर सके। सच टाइप ऑफ फैब्रिक इज कॉस्टलीअर एज कंपेयर टू अदर डेकोरेटिव फैब्रिक, इस तरह का जो फैब्रिक होंगे क्रेप फैब्रिक होंगे ये कॉस्टली होंगे एज कंपेयर टू अदर डेकोरेटिव फैब्रिक के नालों। टाइप्स ऑफ क्रेप वीव मीनस क्रेप वीव में क्रेप वीव की टाइप्स कड़ियाँ ने असं उसको किस वे दे नाल बना सकते हैं, पहला मैथड है कंस्ट्रक्शन ऑफ क्रेप वीव ऑन स्टीन बेसिस, जी असी सार्टन स्टीन वीव पढ़ी है उसका बेस लैके असी एवली वीव कंस्ट्रक्ट कर सकते हैं। सैकेंड मैथड है कंस्ट्रक्शन ऑफ क्रेप वीव ऑन प्लेन वीव बेसिस, सैकेंड मैथड है कि असी क्रेप वीव कंस्ट्रक्ट करना है प्लेन वीव न बेस लैके। थर्ड है कंस्ट्रक्शन ऑफ क्रेप वीव बाय रिवर्सिंग मैथड, क्रेप वीव कंस्ट्रक्ट करना है बाय रिवर्सिंग मैथड के नाल। चौथा मैथड है कंस्ट्रक्शन ऑफ क्रेप वीव बाय सुपर इंपोजिंग मैथड, सुपर इंपोजिंग होंगे एक दूसरे के उत्ते एक वीव के उत्ते दूसरी वीव इंसर्ट करके असी यह वाला चौथा मैथड बना दे नाल यह वाली पर्टिकुलर वीव बना सकते हैं। हुण पहला मैथड है कंस्ट्रक्शन ऑफ क्रेप बाय स्टीन बेसिस, हुण इहदे विच की है यह देखो पहले असी कंस्ट्रक्शन ऑफ क्रेप बाय स्टीन बेसिस, पहले देखो असी स्टीन कड़ी लैनी है असी इहदे विच की है देखो लैफ्ट साइड पर दिस इज योर डिजाइन, एक बेस डिजाइन है असी इहदे विच 8 एंड स्टीन ले ली है विद काउंटिंग नंबर 3, असी यह वाली वी एक्चुअल वीव तुहाडी आ है राइट साइड पर यह आ वाली दिस इज योर एक्चुअल एक्चुअल डिजाइन, ये तुहाडा एक्चुअल डिजाइन है यह वाला ठीक है, यह एक बेस रिपीट है असी जो एक्चुअली चकते पे हैं। कंस्ट्रक्शन ऑफ क्रेप बाय स्टीन बेसिस, हम स्टीन कड़ी लै रहे हैं असी उस स्टीन लै रहे हैं 8 एंड स्टीन, आ 8 एंड स्टीन है उस काउंटिंग नंबर 3 लैंदे हैं असी रेगुलर मैथड, यह देखो इतों शुरू होया 1 2 3 उत्ते 1 2 3 उत्ते 1 1 2 3 उत्ते 1 2 3 1 2 3 1 2 3 1 2 3 स्टीन वीव है, इस स्टीन वीव के उत्ते असी क्रेप वीव कंस्ट्रक्ट करांगे। हुण देखो पहला डिजाइन की है, यह देखो यह स्टीन के असी डिजाइन मार्क लवा ले जो अभी इस तरह लैफ्ट साइड से 1 2 3 यह सारी असी स्टीन वीव भर ली, जिथे जिथे आ मार्क लगा और उत्ते असी की है ट्विल का फ्लोट दे देना, ट्विल का फ्लोट की दिता इसनों मिला के 3 अप इतों एरे उत्तों शुरू करना है जिथे जिथे ए वाला निशान है जिथे वार्प अप हैगा ठीक है, और उत्ते असी फ्लोट दे देना धागे की लिफ्टिंग कर देनी 3 अप इनू मिला के ए टोटल मिलाएगा 3 अप 1 डाउन 1 अप 3 डाउन, फिर इतने आ जाओ इतों शुरू कितों इनू मिला के 3 अप 1 डाउन 1 अप 3 डाउन, अगला इतने एरे उत्तों फ्लोट दे दो 3 अप 3 अप 1 डाउन 1 अप 3 डाउन, अगला इतों धागा इनू लैके 3 अप 1 डाउन 1 अप 3 डाउन, उस तो अगला इतने 3 अप 1 डाउन 1 अप 3 डाउन, उस तो अगला इतने
थ्री अप वन डाउन वन अप थ्री डाउन, उस तो अगला थे थ्री अप वन डाउन वन अप थ्री डाउन, उस तो अगला थे एरे उत्ते एरे इस दे उतनो फ्लोट देते हैं इनू मिला के थ्री अप वन डाउन वन अप थ्री डाउन, देखो राइट साइड से था अगला फ्लोट लिया से 12 भी थ्री अप वन डाउन वन अप थ्री डाउन का फ्लोट। ठीक है, पहले तुसी स्टीन व्हीप सिलेक्ट कर लेनी, स्टीन व्हीप असी ले लिए 8 एंड स्टीन। ठीक है, विद काउंटिंग नंबर 3 रेगुलर मेथड, वो असी अगले निशान लगाते ने जो इधर है कलर दे विच लगे दे ने, ए निशान असी लगाते ने और उत्ते फ्लोट दे देना। हुण तुसी अगर इस व्यू नु देखोगे ते इच तुहानू कोई पैटर्न कोई पर्टिकुलर पैटर्न नजर नहीं आ रहा रेगुलर कि किस वे दे नाल है बनी दी है, इररेगुलर इफेक्ट कपड़े ते क्रिएट कर रहा है। ये जड़ा मेथड होंदा दैट इज कंस्ट्रक्शन ऑफ ग्रे बी बाय स्टीन पीसेस, मींस पहले स्टीन तुसी 8 एंड स्टीन बना लेनी विद काउंटिंग नंबर 3 दे नाल और उत्ते फ्लोट दे देने। ठीक है, ये जरा फ्लोट है जिस तरह 3 अप 1 डाउन 1 अप टोटल 8 तक है ना, इनू मिला के 1 2 3 4 5 6 7 8 तो असी 8 ਦੇ ਵਿੱਚ ਇਹ ਵਾਲਾ ਫਲੋਟ ਡਿਵਾਈਡ ਕਰਨਾ, ਇਹਨੇ ਕੀ ਕੀਤਾ 3 ਅਪ 1 ਡਾਊਨ 1 ਅਪ 3 ਡਾਊਨ, 4 ਹੈ ਤਾਂ ਅੱਗੇ 4 ਹੈ ਤਾਂ ਟੋਟਲ 8 ਤਾਂ ਅੱਗੇ ਹੋ ਗਿਆ ਵਾਲੇ। ਇਹ ਫਲੋਟ ਤੁਸੀਂ ਕੁਝ ਵੀ ਲੈ ਸਕਦੇ ਹੋ, ਇਹ ਤੁਸੀਂ 4 ਅਪ 2 ਡਾਊਨ 1 ਅਪ 1 ਡਾਊਨ ਵੀ ਲੈ ਸਕਦੇ ਹੋ, 4 ਅਪ 4 ਡਾਊਨ ਵੀ ਲੈ ਸਕਦੇ ਹੋ, ਇਹ ਚੇਂਜ ਕਰ ਸਕਦੇ ਆਪਣੇ ਹਿਸਾਬ ਦੇ ਨਾਲ। ਇਹਨਾਂ ਨੇ ਇੱਥੇ 3 ਅਪ 1 ਡਾਊਨ ਤੇ 1 ਅਪ 3 ਡਾਊਨ ਦਾ ਮੈਥਡ ਟੂਲ ਵੀ ਦਾ ਇਹ ਵਾਲਾ ਫਲੋਟ ਸਿਲੈਕਟ ਕਰ ਲਿਆ। ਠੀਕ ਹੈ, ਸੋ ਇਹ ਸੀ ਕੰਸਟਰਕਸ਼ਨ ਆਫ ਗ੍ਰੇਵ ਵੀ ਬਾਈ ਸਟੀਮ ਬੇਸਿਸ, ਸਟੀਮ ਬਣਾ ਕੇ ਉਹਦੇ ਤੇ ਫਲੋਟ ਦੇ ਦੇਣੇ ਤੇ ਉਹਨਾਂ ਸਾਡੀ ਅਗਲੀ ਵੀ ਗ੍ਰੇਵ ਵੀ ਕੰਸਟਰਕਟ ਹੋ ਜਾਣੀ ਹੈ। ਸੈਕੰਡ ਮੈਥਡ ਹੈ ਕੰਸਟਰਕਸ਼ਨ ਆਫ ਗ੍ਰੇਵ ਵੀ ਬਾਈ ਪਲੇਨ ਵੀ ਬੇਸਿਸ, ਹੁਣ ਤੁਸੀਂ ਪਲੇਨ ਵੀ ਦਾ ਬੇਸ ਲੈ ਕੇ ਇਹ ਵਾਲੀ ਜਿਹੜੀ ਗ੍ਰੇਵ ਵੀ ਹੈ ਕਿਸ ਤਰ੍ਹਾਂ ਬਣਾ ਸਕਦੇ ਹੋ। ਪਹਿਲੇ ਕੀ ਹੈ, ਆਹ ਦੇਖੋ ਲੈਫਟ ਸਾਈਡ ਤੇ ਮੈਥਡ, ਪਹਿਲੇ ਤੁਸੀਂ ਜਿਹੜੇ ਔਡ ਐਂਡ ਨੇ ਇਹ ਵੀ 8 ਬਾਈ 8 ਤੱਕ ਨੇ 8 ਐਂਡ ਐਂਡ 8 ਪਿਕਸ, ਜਿਹੜੇ ਔਡ ਐਂਡ ਨੇ 1 3 5 7 ਇੱਥੇ ਪਲੇਨ ਵੀ ਭਰ ਲੈਣੀ। ਆਹ ਦੇਖੋ ਸਰਕਲ ਲਾ ਕੇ ਇਹ ਪਲੇਨ ਵੀ ਭਰਤੀ, 1 ਅਪ 1 ਡਾਊਨ 1 ਅਪ 1 ਡਾਊਨ 1 ਅਪ 1 ਡਾਊਨ 1 ਅਪ 1 ਡਾਊਨ, ਸੇਮ 3 ਨੰਬਰ ਤੱਕ ਤੇ ਵੀ ਵਰਕਿੰਗ ਸੇਮ ਪਲੇਨ ਵੀ, 5 ਨੰਬਰ ਤੱਕ ਤੇ ਵੀ ਵਰਕਿੰਗ ਸੇਮ ਪਲੇਨ ਵੀ, 7 ਨੰਬਰ ਤੱਕ ਤੇ ਵੀ ਵਰਕਿੰਗ ਸੇਮ ਪਲੇਨ ਵੀ। ਉਸ ਤੋਂ ਬਾਅਦ ਸਾਡੇ ਕੋਲ ਔਡ ਐਂਡ ਤੇ ਔਡ ਪਿਕ ਦਾ ਕੰਮ ਹੋ ਗਿਆ। ਇਹ ਦੇਖੋ ਔਡ ਐਂਡ ਤੇ ਪਲੇਨ ਵੀ ਲੱਗ ਗਈ ਤੇ ਔਡ ਪਿਕ ਤੇ ਵੀ ਇਹ ਵਾਲਾ ਇੰਟਰਲੇਸਮੈਂਟ ਹੋ ਗਈ। ਸੋ ਸਾਡੇ ਕੋਲ ਬਾਕੀ ਧਾਗੇ ਬਚੇ 4, 4 ਪਿਕਸ ਬਚੀਆਂ 1 2 3 ਤੇ 4। ਇੱਥੇ ਤੁਸੀਂ ਹੁਣ ਕੀ ਹੈ, ਆਹ ਦੇਖੋ ਆਹ ਸਰਕਲ ਦੇ ਨਾਲ ਤੁਸੀਂ 4 ਐਂਡ ਸਟਾਰਟਨ ਸਟ੍ਰੀਨ ਭਰ ਦੇਣੀ ਹੈ, 4 ਐਂਡ ਸਟੀਨ ਭਰ ਦੇਣੀ ਹੈ। ਤੁਹਾਨੂੰ ਪਤਾ ਹੀ ਹੈ 4 ਐਂਡ ਸਟਾਰਟਨ ਸਟ੍ਰੀਨ ਇਰੈਗੂਲਰ ਮੈਥਡ ਦੇ ਨਾਲ ਬਣਦੀ ਹੈ ਵਿਦ ਕਾਉਂਟਿੰਗ ਨੰਬਰ 1, ਤਾਂ ਆਹ ਵਾਲੀ ਸਟ੍ਰੀਨ ਲਈ ਆ ਦੇਖੋ 4 ਐਂਡ 4 ਪਿਕ ਇੱਥੋਂ ਸ਼ੁਰੂ ਕੀਤਾ, ਕਾਉਂਟਿੰਗ ਨੰਬਰ 1 ਇੱਧਰ ਗਏ 1 ਹਾਫ ਪਹੁੰਚ ਗਏ, ਹਾਫ ਤੋਂ ਬਾਅਦ ਕਾਉਂਟਿੰਗ ਨੰਬਰ ਡਬਲ ਹੋ ਜਾਂਦਾ 1 2 ਹਾਫ ਕ੍ਰੋਸ ਕਰ ਗਏ ਇੱਥੇ ਲੱਗ ਗਿਆ, ਉਸ ਤੋਂ ਬਾਅਦ ਉਲਟੀ ਡਾਇਰੈਕਸ਼ਨ ਵੱਲ ਚੱਲ ਪਨੇ ਪਹਿਲੇ ਵਾਲੇ ਕਾਉਂਟਿੰਗ ਨੰਬਰ ਦੇ ਨਾਲ ਕਾਉਂਟਿੰਗ ਨੰਬਰ 1 ਉੱਤੇ। ਸੋ ਸਾਡੇ ਕੋਲ 4 ਤੱਕ ਗਏ ਬੱਚੇ ਸੀ 1 2 3 ਤੇ 4, ਸੋ ਇੱਥੋਂ ਸ਼ੁਰੂ ਕੀਤਾ ਔਡ ਐਂਡ ਨੂੰ ਛੱਡ ਕੇ। ਠੀਕ ਹੈ, ਔਡ ਐਂਡ ਤੇ ਔਡ ਪਿਕ ਨੂੰ ਛੱਡ ਕੇ ਬਾਕੀ ਸਾਡੇ ਕੋਲ 4 ਐਂਡ ਤੇ 4 ਪਿਕ ਹੀ ਬਚੇ ਨੇ। ਇੱਥੋਂ ਸ਼ੁਰੂ ਕੀਤਾ 1 ਅਪ, ਅਗਲਾ ਈ ਹੁਣ ਈਵਨ ਐਂਡ ਤੇ ਭਰਨੀ ਹੈ ਅਗਲੀ ਵਰਕਿੰਗ, ਔਡ ਐਂਡ ਦਾ ਕੰਮ ਹੋ ਗਿਆ ਥੱਲੇ, ਈਵਨ ਐਂਡ ਤੇ ਭਰਨੀ। ਇੱਥੋਂ ਸ਼ੁਰੂ ਕੀਤਾ 1 ਲੱਗ ਗਿਆ, ਇਹ ਔਡ ਐਂਡ ਤੇ ਔਡ ਪਿਕ ਨੂੰ ਹੁਣ ਤੁਸੀਂ ਇੱਥੇ ਭੁੱਲਣਾ, ਟੋਟਲ ਸਾਡੇ ਕੋਲ 4 ਧਾਗੇ ਬਚੇ ਨੇ। ਇਹ ਦੇਖੋ 4 ਐਂਡ 4 ਪਿਕ 1 2 3 ਤੇ 4, ਇਹੀ ਹੈ ਨਾ 1 2 3 ਤੇ 4। ਹੁਣ 4 ਐਂਡ ਦੇ ਵਿੱਚ 4 ਐਂਡ ਤੇ 4 ਪਿਕ ਦੇ ਵਿੱਚ ਅਸੀਂ 4 ਐਂਡ ਸਟ੍ਰੀਨ ਭਰ ਦੇਣੀ ਹੈ ਵਿਦ ਕਾਉਂਟਿੰਗ ਨੰਬਰ 1। ਠੀਕ ਹੈ, ਇੱਥੋਂ ਸ਼ੁਰੂ ਕੀਤਾ 1 ਇਹ ਲੱਗ ਗਿਆ, ਅੱਗੇ ਕਾਉਂਟਿੰਗ ਨੰਬਰ 1 2 ਇਹ ਲੱਗ ਗਿਆ, ਫਿਰ ਉਲਟੀ ਡਾਇਰੈਕਸ਼ਨ ਵੱਲ ਕਾਉਂਟਿੰਗ ਨੰਬਰ 1 ਇਹ ਲੱਗ ਗਿਆ। ਇਹ ਲੱਗਣ ਤੋਂ ਬਾਅਦ ਇਸ ਤੋਂ ਉੱਤੇ ਫਲੋਟ ਦੇ ਦੇਣੇ, ਫਿਰ ਅਸੀਂ ਇਹੀ ਕੀ ਫਲੋਟ ਦੇ ਦਿੱਤਾ ਇੱਥੇ, ਇਹਨੂੰ ਮਿਲਾ ਕੇ 3 ਅਪ 1 ਡਾਊਨ 1 ਅਪ 3 ਡਾਊਨ, ਫਿਰ ਪਹਿਲੇ ਵਾਲਾ ਫਲੋਟ, ਫਿਰ ਅਗਲਾ ਪੁਆਇੰਟ ਇੱਥੇ ਲੱਗਾ ਸੀ ਸਟੀਨ ਦਾ 3 ਅਪ 1 ਡਾਊਨ 1 ਅਪ 3 ਡਾਊਨ, ਉਸ ਤੋਂ ਅਗਲਾ ਪੁਆਇੰਟ ਇੱਥੇ ਲੱਗਾ ਸੀ ਐਸੀ ਸਰਕਲ ਸਟੀਨ ਦਾ, ਇੱਥੇ ਉਹਨੂੰ ਮਿਲਾ ਕੇ 3 ਅਪ 1 ਡਾਊਨ 1 ਅਪ 3 ਡਾਊਨ, ਉਸ ਤੋਂ ਅੱਗਾ ਇੱਥੇ ਸੀ 3 ਅਪ 1 ਡਾਊਨ 1 ਅਪ 3 ਡਾਊਨ। ਸੋ ਕੁਛ ਨਹੀਂ ਕੀਤਾ, 8 ਬਾਈ 8 ਦਾ ਅਸੀਂ 8 ਤੱਕ ਗਏ, 8 ਐਂਡ ਤੇ 8 ਪਿਕ ਲਈਆਂ, ਜਿੱਥੇ ਔਡ ਐਂਡ ਨੇ ਉੱਥੇ ਪਲੇਨ ਵੀ ਭਰਤੀ ਹੈ। ਠੀਕ ਹੈ, ਸੋ 4 ਐਂਡ ਤੇ 4 ਪਿਕ ਸਾਡੀਆਂ ਔਡ ਦੀਆਂ ਚਲੀ ਗਈਆਂ, ਬਾਕੀ ਸਾਡੇ ਕੋਲ ਬੱਚੇ ਈਵਨ ਐਂਡਸ ਤੇ ਈਵਨ ਪਿਕਸ
ਉੱਥੇ ਤੁਸੀਂ 4 ਇੰਚ ਸਟੀਮ ਭਰ ਦੇਣੀ ਹੈ ਵਿਦ ਕਾਉਂਟਿੰਗ ਨੰਬਰ 1 ਇਰੈਗੂਲਰ ਮੈਥਡ ਉਹ ਅਸੀਂ ਆ ਸਟੀਮ ਭਰਤੀ ਹੈ ਤੇ ਉਸ ਸਟੀਮ ਦੇ ਉੱਤੇ ਤੁਸੀਂ ਫਿਰ ਉਹੀ 3 ਆਫ 1 ਡਾਊਨ ਉਹਨੂੰ ਮਿਲਾ ਕੇ ਜਿਹੜਾ ਪੁਆਇੰਟ ਲਗਾਇਆ 3 ਆਫ 1 ਡਾਊਨ 1 ਆਫ 3 ਡਾਊਨ ਦਾ ਫਲੋਟ ਦੇ ਕੇ ਐਵਲੀ ਬੀਪ ਕੰਸਟਰਕਟ ਕਰ ਦੇਣੀ ਹੈ ਹੁਣ ਤੁਸੀਂ ਇਹ ਦੇਖੋਗੇ ਕਿ ਇਹ ਜਿੰਨੇ ਵੀ ਅਸੀਂ ਕ੍ਰੇਵ ਵਿਊ ਦਾ ਜਿਹੜਾ ਡਿਜ਼ਾਈਨ ਬਣਾਉਣੇ ਪਏ ਆ ਇਹਦੇ ਸਾਰੇ ਧਾਗੇ ਇੱਕ ਦੂਸਰੇ ਨਾਲੋਂ ਅਲੱਗ ਕੰਮ ਕਰਨਗੇ ਸਾਰੇ ਗ੍ਰਾਫ ਦੇ ਵਿੱਚ ਤੁਸੀਂ ਇੱਕ ਵਾਰੀ ਚੈੱਕ ਕਰ ਲੈਣਾ ਤੇ ਡਰਾਫਟ ਇਹਨਾਂ 'ਚ ਹਮੇਸ਼ਾ ਸਟੇਟ ਹੋਏਗਾ ਲਿਫਟਿੰਗ ਸੇਮ ਐਸ ਡਿਜ਼ਾਈਨ ਹੋਏਗੀ ਸੋ ਇਹ ਸੀ ਇਹਦਾ ਕੰਸਟਰਕਸ਼ਨ ਆਫ ਕ੍ਰੇਵ ਵਿਊ ਬਾਈ ਪਲੇਨ ਵਿਊ ਬੇਸਿਸ ਥਰਡ ਮੈਥਡ ਹੈ ਕੰਸਟਰਕਸ਼ਨ ਆਫ ਕ੍ਰੇਵ ਵਿਊ ਬਾਈ ਰਿਵਰਸਿੰਗ ਮੈਥਡ ਕੰਸਟਰਕਸ਼ਨ ਆਫ ਕ੍ਰੇਵ ਵਿਊ ਬਾਈ ਰਿਵਰਸਿੰਗ ਮੈਥਡ ਰਿਵਰਸਿੰਗ ਮੈਥਡ ਦੇ ਵਿੱਚ ਕੀ ਹੈ ਅਸੀਂ ਇਹਦੇ ਵਿੱਚ ਵੀ ਅਸੀਂ 8 ਬਾਈ 8 ਦਾ ਗ੍ਰਾਫ ਲਿਆ 8 ਬਾਈ 8 ਦਾ ਗ੍ਰਾਫ ਲੈ ਕੇ ਉਹਨੂੰ ਮੈਂ 4 ਬਾਈ 4 ਬਾਈ 4 ਚ ਅਸੀਂ ਡਿਵਾਈਡ ਕਰਤਾ ਸੋ 4 ਬਾਈ 4 ਦਾ 4 ਐਂਡ 4 ਪਿਕ ਇੱਧਰ ਆ ਗਏ 4 ਐਂਡ 4 ਪਿਕ ਇੱਧਰ ਆ ਗਏ 4 ਐਂਡ 4 ਪਿਕ ਇੱਧਰ ਆ ਗਏ 4 ਐਂਡ 4 ਪਿਕ ਇਸ ਸੈਕਸ਼ਨ ਦੇ ਵਿੱਚ ਆ ਗਏ ਸੋ ਸਾਡੇ ਕੋਲ 4 ਸੈਕਸ਼ਨ ਬਣ ਗਏ ਰਿਵਰਸਿੰਗ ਮੈਥਡ ਵਿੱਚ ਕੀ ਅਸੀਂ ਇੱਕ ਮੋਟਿਫ ਲੈ ਲੈਣਾ ਅਸੀਂ ਸਪੋਜ਼ ਇਹ ਵਾਲਾ ਮੋਟਿਫ ਲੈ ਲਿਆ ਇਹ ਦੇਖੋ ਇਹ ਲੈਫਟ ਸਾਈਡ ਤੇ ਮੋਟਿਫ ਹੈਗਾ ਇਸ ਮੋਟਿਫ ਦੀ ਹਰ ਇੱਕ ਬਾਕਸ ਹਰ ਇੱਕ ਸੈਕਸ਼ਨ ਦੇ ਵਿੱਚ ਰਿਵਰਸਿੰਗ ਕਰਨੀ ਹੈ ਜਿਸ ਤਰ੍ਹਾਂ ਤੁਸੀਂ ਡਾਇਪਰ ਵੀ ਨਹੀਂ ਕੀਤੀ ਸੀ ਮੀਨਸ ਜੋ ਲੈਫਟ ਸਾਈਡ ਤੇ ਸੀ ਉਹਦਾ ਰਿਵਰਸ ਰਾਈਟ ਸਾਈਡ ਤੇ ਜੋ ਇਹਦਾ ਰਿਵਰਸ ਸੀ ਉਹ ਇੱਧਰ 3 ਨੰਬਰ ਬਾਕਸ ਦੇ ਵਿੱਚ ਤੇ ਜੋ 3 ਨੰਬਰ ਬਾਕਸ ਦਾ ਰਿਵਰਸ ਹੈਗਾ ਉਹ 4 ਨੰਬਰ ਬਾਕਸ ਦੇ ਵਿੱਚ ਸੇਮ ਇਹ ਇਸੇ ਤਰ੍ਹਾਂ ਹੀ ਹੈ ਬਟ ਇਹਦੇ ਵਿੱਚ ਅਸੀਂ ਕੀ ਹੈ ਕੋਈ ਮੋਟਿਫ ਲੈ ਲੈਣਾ ਹੈ ਇਹ ਅਸੀਂ ਇਹ ਵਾਲਾ ਸਪੋਜ਼ ਇਹ ਦੇਖੋ ਇਹ ਆ ਮੋਟਿਫ ਹੈ ਦਿਸ ਇਜ਼ ਯੋਰ ਮੋਟਿਫ ਇਹ ਮੋਟਿਫ ਲੈ ਲਿਆ ਅਸੀਂ ਆਹ ਵਾਲਾ ਮੋਟਿਫ ਇਹ ਮੋਟਿਫ ਬੇਸ ਹੈ ਮੋਟਿਫ ਇਹ ਵਾਲੀ ਸ਼ੇਪ ਦਾ ਅਸੀਂ ਪਹਿਲੇ ਇਹਨੂੰ ਇੱਥੋਂ ਸ਼ੁਰੂ ਕਰਤਾ ਆਪਣੇ ਹਿਸਾਬ ਦੇ ਨਾਲ ਫਿਰ ਇਹਨੂੰ ਇੱਧਰ ਲਗਾ ਕੇ ਇੱਥੇ ਲਗਾ ਦਿੱਤਾ ਠੀਕ ਹੈ ਉਸ ਤੋਂ ਬਾਅਦ ਸੇਮ ਡਾਇਪਰ ਵੀ ਵਾਂਗ ਜੋ ਇੱਧਰ ਡਾਊਨ ਹੈ ਉਹ ਇੱਧਰ ਅਪ ਹੈ ਤੇ ਜੋ ਇੱਧਰ ਅਪ ਹੈ ਉਹ ਇੱਧਰ ਜੋ ਇੱਧਰ ਅਪ ਹੈ ਉਹ ਅਗਲੇ ਸੈਕਸ਼ਨ ਦੇ ਵਿੱਚ 2 ਨੰਬਰ ਬਾਕਸ ਦੇ ਵਿੱਚ ਉਹ ਡਾਊਨ ਹੈ ਸੋ ਇੱਥੇ ਇਹ ਅਪ ਸੀ ਇਹ ਡਾਊਨ ਕਰਤਾ ਸੇਮ ਫਿਰ 2 ਨੰਬਰ ਬਾਕਸ ਦਾ ਰਿਵਰਸ 3 ਨੰਬਰ 'ਚ ਆ ਗਿਆ ਜੋ ਇੱਧਰ ਅਪ ਹੈ ਉਹ ਇੱਧਰ ਡਾਊਨ ਹੈ ਤੇ ਜੋ ਇੱਥੇ ਅਪ ਹੈ 2 ਨੰਬਰ ਬਾਕਸ 'ਚ ਉਹ 3 ਨੰਬਰ 'ਚ ਡਾਊਨ ਹੈ ਸੇਮ ਦੇਖੋ ਫਿਰ ਇਹਦਾ ਰਿਵਰਸ ਤੁਸੀਂ 4 ਨੰਬਰ ਬਾਕਸ 'ਚ ਕਰ ਦੇਣਾ ਠੀਕ ਹੈ ਸੇਮ ਉਸੇ ਤਰ੍ਹਾਂ ਹੀ ਹੈ ਡਰਾਫਟ ਸਟੇਟ ਲਿਫਟਿੰਗ ਸੇਮ ਐਸ ਡਿਜ਼ਾਈਨ ਬਸ ਇੱਕ ਮੋਟਿਫ ਲੈ ਕੇ ਉਹਦੀ ਰਿਵਰਸਿੰਗ ਦੇਣੀ ਹੈ ਤਾਂ ਇਹ ਵਾਲਾ ਤੁਹਾਡੇ ਕੋਲ ਥਰਡ ਮੈਥਡ ਦੇ ਨਾਲ ਤੁਸੀਂ ਅਗਲਾ ਕਪੜਾ ਬਣਾ ਸਕਦੇ ਹੋ ਕੰਸਟਰਕਸ਼ਨ ਆਫ ਕ੍ਰੇਵ ਵਿਊ ਬਾਈ ਰਿਵਰਸਿੰਗ ਮੈਥਡ ਮੀਨਸ ਕੋਈ ਮੋਟਿਵ ਲੈ ਕੇ ਉਹਨੂੰ ਚਾਰਾਂ ਸੈਕਸ਼ਨ ਦੇ ਵਿੱਚ ਅਸੀਂ ਰਿਵਰਸ ਕਰਨਾ ਹੈ ਫਸਟ ਦਾ ਰਿਵਰਸ ਸੈਕਿੰਡ 'ਚ ਸੈਕਿੰਡ ਦਾ ਰਿਵਰਸ ਥਰਡ 'ਚ ਥਰਡ ਦਾ ਰਿਵਰਸ ਫੋਰਥ 'ਚ ਉਹੀ ਕੀਤੀ ਠੀਕ ਹੈ ਨੈਕਸਟ ਫੋਰਥ ਮੈਥਡ ਹੈਗਾ ਕੰਸਟਰਕਸ਼ਨ ਆਫ ਕ੍ਰੇਵ ਵਿਊ ਬਾਈ ਸੁਪਰ ਇੰਪੋਜ਼ਿੰਗ ਮੈਥਡ ਸੁਪਰ ਇੰਪੋਜ਼ਿੰਗ ਹੁੰਦਾ ਹੈ ਇੱਕ ਦੂਸਰੇ ਦੇ ਉੱਤੇ ਹੁਣ ਅਸੀਂ ਇਸ ਮੈਥਡ ਦੇ ਵਿੱਚ ਇੱਕ ਵੀਵ ਦੇ ਉੱਤੇ ਦੂਸਰੀ ਵੀਵ ਇਨਸਰਟ ਕਰਨੀ ਹੈ ਇੱਕ ਵੀਵ ਦੇ ਉੱਤੇ ਦੂਸਰੀ ਵੀਵ ਇਨਸਰਟ ਕਰਨੀ ਹੈ ਹੁਣ ਸਾਡੀ ਇਸ ਦੇ ਵਿੱਚ ਕੀ ਹੈ ਸਾਡੇ ਕੋਲ ਹੈ 8 ਐਂਡ 16 ਪਹਿਲੇ ਅਸੀਂ ਕੀ ਹੈ 8 ਐਂਡ 16 ਲੈਣੀ ਹੈ ਉਸ 8 ਐਂਡ 16 ਵੀਵ ਦੇ ਉੱਤੇ ਅਸੀਂ 4 ਐਂਡ 16 ਵੀਵ ਉਹਦੇ ਉੱਤੇ ਸੁਪਰ ਇੰਪੋਜ਼ ਕਰਨੀ ਮੀਨਸ ਉਹਦੇ ਉੱਤੇ ਅਸੀਂ ਸੈੱਟ ਕਰਨੀ ਕਿਸ ਤਰ੍ਹਾਂ ਕਰਾਂਗੇ ਪਹਿਲੇ ਇਹ ਵਾਲਾ ਗ੍ਰਾਫ ਦੇਖੋ ਏ ਦਿਸ ਇਜ਼ ਯੋਰ ਏ ਗ੍ਰਾਫ 8 ਬਾਈ 8 ਦਾ ਗ੍ਰਾਫ ਲਿਆ ਇਹ ਦੇਖੋ ਲੈਫਟ ਸਾਈਡ ਤੇ 8 ਬਾਈ 8 ਦਾ ਗ੍ਰਾਫ ਲਿਆ ਜਿੱਥੇ ਇਹ ਵਾਲਾ ਸਰਕਲ ਹੈ ਇਹ ਵਾਲਾ ਇਹ ਕ੍ਰੋਸ ਇਹ ਵਾਲਾ ਸਰਕਲ ਇਹ ਤੁਹਾਡੀ ਕੀ ਹੈ 8 ਐਂਡ 16 ਵਿਦ ਕਾਉਂਟਿੰਗ ਨੰਬਰ 3 8 ਐਂਡ 16 ਵਿਦ ਕਾਉਂਟਿੰਗ ਨੰਬਰ 3 ਇਹ ਬਣੇਗਾ ਡਿਜ਼ਾਈਨ ਸੇਮ ਹੈ ਦੇਖ ਲਓ 1 2 3 1 2 3 1 2 3 1 2 3 1 2 3 ਸੋ ਇਹ ਤੁਹਾਡੀ ਇਹ ਜਿਹੜਾ ਸਰਕਲ ਤੇ ਕ੍ਰੋਸ ਹੈ ਇਹ ਤੁਹਾਡੀ ਐਵਲੀ 8 ਐਂਡ 16 ਹੈ ਇਸ 8 ਐਂਡ 16 ਬਣਨ ਤੋਂ ਬਾਅਦ ਤੁਸੀਂ ਹਰ ਇੱਕ ਉਸਦੇ ਰਾਈਟ ਸਾਈਡ ਤੇ ਇਹ ਰਾਈਟ ਸਾਈਡ ਤੇ ਇੱਕ ਵਾਰ ਫਿਰ ਲਿਫਟ ਕਰ ਦੇਣਾ ਇਹ ਦੇਖੋ ਸਰਕਲ ਲੱਗੇ ਦਾ ਜਿੱਥੇ ਜਿੱਥੇ ਇਹ ਵਾਲਾ ਇਹ ਲੱਗੇ ਦਾ ਉਹਦੇ ਰਾਈਟ ਸਾਈਡ ਤੇ ਅਸੀਂ ਕੀ ਹੈ ਵਾਰ ਫਿਰ ਲਿਫਟ ਕਰ ਦੇਣਾ ਹਰ ਇੱਕ ਰਾਈਟ ਸਾਈਡ ਤੇ ਇਹ ਜਿਹੜਾ ਸਰਕਲ ਲੱਗੇ ਦਾ ਇਹ ਇਹੀ ਚੀਜ਼ ਹੈ ਮੀਨਸ ਫਿਲਿੰਗ ਇੰਡੀਕੇਟ ਵਾਰਪ ਅਪ ਤਾਂ ਉਹਦੇ ਹਮੇਸ਼ਾ ਉਹਦੇ ਰਾਈਟ ਸਾਈਡ ਤੇ ਇੱਕ ਵਾਰ ਫੋਰ ਲਿਫਟ ਕਰ ਦੇਣਾ 8 ਐਂਡ 16 ਭਰਨ ਤੋਂ ਬਾਅਦ ਉਹਦੇ ਰਾਈਟ ਸਾਈਡ ਤੇ ਤੁਸੀਂ ਉਹਦਾ ਵਾਰ ਲਿਫਟ ਕਰ ਦੇਣਾ ਇਹ ਅਸੀਂ ਲਿਫਟ ਕਰਤਾ
ਉਹ ਅਸੀਂ ਕੀ ਹੈ ਇਸੇ ਵੀਵ ਦੇ ਉੱਤੇ ਫੋਰ ਐਂਡ ਸਟੀਮ ਭਰਨੀ ਹੈ। ਇਹ ਦੇਖੋ ਰਾਈਟ ਸਾਈਡ ਤੇ ਫੋਰ ਐਂਡ ਸਟੀਮ ਵਿਦ ਕਾਉਂਟਿੰਗ ਨੰਬਰ 1। ਉਸੇ ਤਰ੍ਹਾਂ ਹੀ 8 ਬਾਈ 8 ਦਾ ਗ੍ਰਾਫ ਹੈ, ਇਹ ਅਲੱਗ ਅਲੱਗ ਦਿਖਾ ਰਹੇ। ਹੁਣ ਇਹ ਇਕੱਠੀਆਂ ਵੀਵ ਅਸੀਂ ਇੱਕ ਤੋਂ ਇੱਕ ਗ੍ਰਾਫ ਦੇ ਵਿੱਚ ਹੀ ਸੈੱਟ ਕਰ ਦਾਂਗੇ। ਹੁਣ ਫੋਰ ਐਂਡ ਸਟੀਮ ਕਿਸ ਤਰ੍ਹਾਂ ਬਣਦੀ ਸੀ ਵਿਦ ਕਾਉਂਟਿੰਗ ਨੰਬਰ 1 ਇਰੈਗੂਲਰ ਮੈਥਡ। ਇਹ ਵੀ 8 ਬਾਈ 8 ਦਾ ਗ੍ਰਾਫ ਹੈ, ਚਾਰ ਸੈਕਸ਼ਨ ਕਰਦੇ ਨੇ ਤੇ ਹਰ ਇੱਕ ਸੈਕਸ਼ਨ ਦੇ ਵਿੱਚ ਅਸੀਂ ਕੀ ਹੈ ਫੋਰ ਐਂਡ ਸਟੀਮ ਭਰਤੀ ਹੈ ਵਿਦ ਕਾਉਂਟਿੰਗ ਨੰਬਰ 1 ਬਾਈ ਇਰੈਗੂਲਰ ਮੈਥਡ। ਸੋ ਇਹ ਚਾਰ ਸੈਕਸ਼ਨ ਬਣ ਗਏ 8 ਬਾਈ 8 ਦੇ। ਇੱਕ ਨੰਬਰ ਸੈਕਸ਼ਨ ਦੇਖੋ, ਇੱਥੋਂ ਸ਼ੁਰੂ ਕੀਤਾ, ਇੱਕ ਹਾਫ ਪਹੁੰਚ ਕੇ ਇੱਕ ਦੋ ਇੱਧਰ, ਬਾਕੀ ਹਾਫ ਰਿਵਰਸ ਕਰਕੇ ਕਾਉਂਟਿੰਗ ਨੰਬਰ 1 ਇੱਥੇ ਲੱਗ ਗਿਆ। ਸੇਮ ਅਗਲਾ ਦੋ ਨੰਬਰ ਸੈਕਸ਼ਨ ਵੀ ਸੇਮ, ਥਰਡ ਨੰਬਰ ਸੈਕਸ਼ਨ ਵੀ ਸੇਮ ਤੇ ਫੋਰ ਨੰਬਰ ਸੈਕਸ਼ਨ ਵੀ ਸੇਮ। ਪਹਿਲੇ ਏ ਨੰਬਰ ਦੇ ਵਿੱਚ ਤੁਸੀਂ 8 ਐਂਡ 16 ਲਈ ਹੈ ਵਿਦ ਕਾਉਂਟਿੰਗ ਨੰਬਰ 3, ਉਹ ਭਰਨ ਤੋਂ ਬਾਅਦ ਹਰ ਇੱਕ ਦੇ ਉੱਤੇ ਇੱਕ ਹੋਰ ਉਹਦੇ ਰਾਈਟ ਸਾਈਡ ਤੇ ਵਾਰਕ ਲਿਫਟ ਕਰਦਾ। ਇਹ ਜਿਹੜਾ ਸਰਕਲ ਲੱਗਾ ਸੇਮ ਹੈ, ਜਿਹੜਾ ਇੱਕ ਗ੍ਰਾਫਾ ਬਣ ਗਿਆ। ਦੂਸਰੇ ਸੈਕਸ਼ਨ ਦੇ ਵਿੱਚ ਫਿਰ ਤੁਸੀਂ 8 ਬਾਈ 8 ਦਾ ਗ੍ਰਾਫ ਲੈਣਾ, ਉਹਨੂੰ ਚਾਰ ਸੈਕਸ਼ਨ ਦੇ ਵਿੱਚ ਡਿਵਾਈਡ ਕਰਕੇ ਉਸ ਤੋਂ ਬਾਅਦ ਹਰ ਇੱਕ ਬਾਕਸ ਦੇ ਵਿੱਚ 4 ਐਂਡ 16 ਪਾ ਦੇਣੀ ਹੈ ਵਿਦ ਕਾਉਂਟਿੰਗ ਨੰਬਰ 1 ਬਾਈ ਇਰੈਗੂਲਰ ਮੈਥਡ। ਇਹ ਭਰਤੀ ਹਰ ਇੱਕ ਚਾਰ ਸੈਕਸ਼ਨ। ਉਸ ਤੋਂ ਬਾਅਦ ਤੁਸੀਂ ਹੁਣ ਇਹ ਦੋਨਾਂ ਵੀ ਨੂੰ ਇੱਕ ਦੂਸਰੇ ਦੇ ਉੱਤੇ ਬਿਠਾਉਣਾ। ਕਿਸ ਤਰ੍ਹਾਂ ਬਿਠਾਓਗੇ? ਪਹਿਲੇ ਤੁਸੀਂ ਇਹ ਵਾਲੀ ਵੀ ਇਹ ਬਣਾ ਲੈਣੀ। ਇਹ ਦੇਖੋ, ਇਹ ਤੁਹਾਡੀ ਇਹ ਵਾਲੀ ਵੀ ਬਣੀ ਦੀ ਹੈ। ਥਰਡ ਗ੍ਰਾਫ ਹੁਣ ਕਿਸ ਤਰ੍ਹਾਂ ਬਣੇਗਾ? ਇਹ ਵੀਪ ਸੀ ਏ, ਹਰ ਇੱਕ ਦੇ ਉੱਤੇ ਰਾਈਟ ਸਾਈਡ ਤੇ ਅਸੀਂ ਵਾਰਕ ਲਿਫਟ ਕਰਤਾ ਸੀ। ਹੁਣ ਫੋਰ ਐਂਡ ਸਟੀਨ ਬਿਠਾਣੀ ਉਹਦੇ ਉੱਤੇ, ਉਹਦੇ ਉੱਤੇ ਫੋਰ ਐਂਡ ਸਟੀਨ ਬਣਾਈ ਜਿੱਥੇ ਨਿਸ਼ਾਨ ਹੈਗਾ। ਠੀਕ ਹੈ, ਇੱਥੇ ਫੋਰ ਐਂਡ ਸਟੀਨ ਸੀ ਨਾ, ਇੱਥੇ ਆਲਰੇਡੀ ਕਲਰ ਫਿੱਲ ਹੈ, ਵਾਰਕ ਲਿਫਟ ਹੈ। ਅਗਲਾ ਪੁਆਇੰਟ ਇੱਥੇ ਸੀ ਇਹ ਸਰਕਲ, ਹੁਣ ਫੋਰ ਐਂਡ ਸਟੀਨ ਇਹਦੇ ਉੱਤੇ ਇਨਸਰਟ ਕਰਦੇ ਪਏ। ਇੱਕ ਦੋ ਫੋਰ ਐਂਡ ਸਟੀਨ ਇਹਦੇ ਉੱਤੇ ਬਿਠਾਓ। ਹਾਫ ਕ੍ਰੋਸ ਕਰ ਗਿਆ ਇਹਦਾ ਵੀ, ਤੁਸੀਂ ਇਸ ਤਰ੍ਹਾਂ ਸਭ ਤੋਂ ਪਹਿਲੇ ਕਰੋ ਕਿ ਇਹਨੂੰ ਚਾਰ ਹਿੱਸਿਆਂ 'ਚ ਡਿਵਾਈਡ ਕਰ ਲਓ। ਹੁਣ ਇਹ ਸਾਡਾ 8 ਬਾਈ 8 8 ਐਂਡ 8 ਦੀ ਸਟੀਨ ਬਣੀ ਦੀ ਸੀ। ਉਹਦੇ ਰਾਈਟ ਸਾਈਡ ਤੇ ਅਸੀਂ ਇਹ ਕੀ ਹੈ ਵਾਰਕ ਲਿਫਟ ਕਰਤਾ ਸੀ। ਵਾਰਕ ਲਿਫਟ ਕਰਨ ਤੋਂ ਬਾਅਦ ਹੁਣ ਇਸੇ ਵੀਵ ਦੇ ਉੱਤੇ ਅਸੀਂ ਕੀ ਹੈ ਫੋਰ ਐਂਡ ਸਟੀਨ ਇਨਸਰਟ ਕਰਨੀ ਹੈ। ਜਿੱਥੇ ਜਿੱਥੇ ਵਾਰਕ ਲਿਫਟ ਹੈ ਉਹਨੂੰ ਕੁਛ ਨਹੀਂ ਕਰਨਾ, ਜਿੱਥੇ ਨਹੀਂ ਹੈਗਾ ਉੱਥੇ ਤੁਸੀਂ ਨਿਸ਼ਾਨ ਲਗਾਈਏ ਨੇ। ਹੁਣ ਇਹਦੇ ਉੱਤੇ ਫੋਰ ਐਂਡ ਸਟੀਨ ਇੱਕ ਚਾਰ ਸੈਕਸ਼ਨ ਦੇ ਵਿੱਚ ਕਰੋ। ਇੱਥੋਂ ਸ਼ੁਰੂ ਕੀਤਾ, ਕਾਉਂਟਿੰਗ ਨੰਬਰ 1 ਇੱਥੇ ਖਾਲੀ ਹੈ, ਇੱਥੇ ਭਰ ਦਿਓ। ਅੱਧ ਪਹੁੰਚ ਗਏ, ਇੱਕ ਦੋ ਇੱਥੇ ਖਾਲੀ ਹੈ, ਭਰ ਦਿਓ ਲੈਫਟ ਸਾਈਡ ਤੇ। ਇੱਥੇ ਇੱਕ ਨਿਸ਼ਾਨ ਇੱਥੇ ਆਣਾ, ਇੱਥੇ ਆਲਰੇਡੀ ਲੱਗਿਆ, ਇਹਨੂੰ ਛੱਡ ਦਿਓ। ਅਗਲਾ ਸੈਕਸ਼ਨ ਵੀ ਇਸੇ ਤਰ੍ਹਾਂ ਹੀ। ਹੁਣ ਅਗਲੇ ਸੈਕਸ਼ਨ ਦੇ ਵਿੱਚ ਕੀ ਹੈ, ਇੱਥੇ ਖਾਲੀ ਹੈ, ਇੱਥੇ ਭਰ ਦਿਓ ਇੱਕ, ਇੱਥੇ ਭਰ ਦਿਓ। ਜਿੱਥੇ ਨਹੀਂ ਹੈਗਾ ਤੁਸੀਂ ਆਪਣੀ ਕਾਰਵਾਈ ਪਾ ਦੇਣੀ ਹੈ, ਇਹਦੇ ਮਤਲਬ ਕਿ ਨਿਸ਼ਾਨ ਇਹ ਵਾਲੇ ਲਗਾ ਦੇਣੇ। ਜਿੱਥੇ ਹੈਗਾ ਠੀਕ ਹੈ, ਜਿੱਥੇ ਨਹੀਂ ਹੈਗਾ ਉੱਥੇ ਤੁਸੀਂ ਨਿਸ਼ਾਨ ਲਗਾ ਦੇ। ਇੱਕ ਦੋ ਇੱਥੇ ਹੈਗਾ, ਇੱਕ ਇੱਥੇ ਲਾ। ਅਗਲਾ ਸੈਕਸ਼ਨ ਇੱਥੋਂ ਸ਼ੁਰੂ ਹੋਇਆ, ਇੱਥੇ ਨਿਸ਼ਾਨ ਲੱਗੇ ਦਾ ਇੱਕ, ਇੱਥੇ ਨਹੀਂ ਹੈਗਾ ਵੀ ਲਗਾਓ ਇੱਕ ਦੋ, ਕਾਉਂਟਿੰਗ ਨੰਬਰ ਲੈਫਟ ਸਾਈਡ ਉੱਤੇ ਨਿਸ਼ਾਨ ਲੱਗੇ ਦਾ ਛੱਡ ਦਿਓ। ਇੱਧਰ ਆ ਜਾਓ ਲੈਫਟ ਸਾਈਡ ਤੇ, ਇੱਥੇ ਨਿਸ਼ਾਨ ਨਹੀਂ ਹੈਗਾ ਤੁਸੀਂ ਲਗਾਓ ਇੱਕ, ਇੱਥੇ ਨਹੀਂ ਹੈਗਾ ਤੁਸੀਂ ਲਗਾਓ। ਤੁਸੀਂ 8 ਐਂਡ 16 ਬਣੀ ਦੀ ਹੈ ਉਹਦੇ ਉੱਤੇ 4 ਐਂਡ ਇਨਸਰਟ ਕਰਦੇ ਪਏ ਹੋ। ਜਿੱਥੇ ਨਿਸ਼ਾਨ ਜਿੱਥੇ ਵਾਰਕ ਲਿਫਟ ਹੈਗਾ ਠੀਕ ਹੈ, ਜਿੱਥੇ ਨਹੀਂ ਹੈਗਾ ਤੁਸੀਂ ਆਪਣਾ ਨਿਸ਼ਾਨ ਇਹ ਵਾਲਾ ਲਗਾ ਦੇਣਾ। ਇੱਕ ਦੋ ਇੱਥੇ ਹੈਗਾ ਛੱਡ ਦਿਓ, ਫਿਰ ਉਲਟੀ ਸਾਈਡ ਇੱਕ ਉੱਤੇ ਨਿਸ਼ਾਨ ਨਹੀਂ ਹੈਗਾ ਲਗਾ। ਸੋ ਅਗਰ ਤੁਸੀਂ ਹੁਣ ਇਹ ਤੁਹਾਡਾ ਐਕਚੁਅਲ ਡਿਜ਼ਾਈਨ ਬਣ ਗਿਆ, ਇਹ ਜਿਹੜਾ ਡਿਜ਼ਾਈਨ ਬਣ ਗਿਆ ਦੈਟ ਇਜ਼ ਯੋਰ ਐਕਚੁਅਲ, ਇਹ ਤੇ ਇਹ ਸੇਮ ਹੈ। ਹੁਣ ਤੁਸੀਂ ਐਕਚੁਅਲ ਡਿਜ਼ਾਈਨ ਤੁਹਾਡਾ ਫਾਈਨਲ ਇਹ ਡਿਜ਼ਾਈਨ ਹੋਇਆ। ਪਹਿਲੇ ਏ ਦੇ ਵਿੱਚ ਤੁਸੀਂ 8 ਐਂਡ 16 ਭਰ ਕੇ ਵਿਦ ਕਾਉਂਟਿੰਗ ਨੰਬਰ 3 ਬਾਈ ਰੈਗੂਲਰ ਮੈਥਡ, ਉਹਦੇ ਰਾਈਟ ਸਾਈਡ ਤੇ ਤੁਸੀਂ ਉਹ ਵਾਲਾ ਇੱਕ ਵਾਰਕ ਲਿਫਟ ਕਰਤਾ ਹਰ ਇੱਕ ਦੇ ਰਾਈਟ ਸਾਈਡ ਤੇ। ਇਹ ਤੁਹਾਡਾ ਇੱਕ ਗ੍ਰਾਫ ਹੋ ਗਿਆ। ਬੀ ਗ੍ਰਾਫ ਦੇ ਵਿੱਚ ਤੁਸੀਂ 8 ਬਾਈ 8 ਦਾ ਗ੍ਰਾਫ ਲੈ ਕੇ ਉਹਨੂੰ ਚਾਰ ਸੈਕਸ਼ਨ ਦੇ ਵਿੱਚ ਡਿਵਾਈਡ ਕਰਕੇ ਹਰ ਇੱਕ ਸੈਕਸ਼ਨ ਦੇ ਵਿੱਚ ਤੁਸੀਂ 4 ਐਂਡ 16 ਭਰਤੀ ਹੈ ਵਿਦ ਕਾਉਂਟਿੰਗ ਨੰਬਰ 1 ਬਾਈ ਇਰੈਗੂਲਰ ਮੈਥਡ। ਉਸ ਤੋਂ ਬਾਅਦ ਤੁਸੀਂ ਉਸੇ 8 ਐਂਡ 16 ਦੇ ਉੱਤੇ ਉਹਦੇ ਉੱਤੇ 4 ਐਂਡ 16 ਬਿਠਾਣੀ ਹੈ। ਉਹ 4 ਐਂਡ 16 ਜਿੱਥੇ ਵਾਰਪ ਉੱਥੇ ਨਿਸ਼ਾਨ ਲੱਗੇ ਦਾ ਉੱਥੇ ਛੱਡ ਦੇਣਾ, ਜਿੱਥੇ ਨਹੀਂ ਲੱਗਾ ਉੱਥੇ ਤੁਸੀਂ ਅਗਲਾ ਪੁਆਇੰਟ ਪਾ ਦੇਣਾ। ਹੁਣ ਤੁਸੀਂ ਇੱਥੋਂ ਸ਼ੁਰੂ ਕੀਤਾ, ਇੱਥੇ ਲੱਗੇ ਦਾ ਆਲਰੇਡੀ ਵਾਰਪ ਦਾ ਨਿਸ਼ਾਨ, ਵਾਰਪ ਲਿਫਟ ਹੈ ਕਾਉਂਟਿੰਗ ਨੰਬਰ 1 ਰਾਈਟ ਸਾਈਡ ਤੇ, ਇੱਥੇ ਨਿਸ਼ਾਨ ਹੈਗਾ ਇੱਥੇ ਤੁਸੀਂ ਲਗਾ ਦਿਓ ਇੱਕ ਦੋ,
हाफ क्रॉस करके इतने लग गया, फिर उल्टी डायरेक्शन वाले चल पाया पहले वाले काउंटिंग नंबर के नाल ये लग गया। इस तरह ही हर एक सैक्शन के जिते जिते निशान है ठीक है, जिते नहीं गया उत्थे तुसी फोर एंड स्ट्रीम और उत्ते इंसर्ट कर देनी है हर एक सैक्शन। सो यह फाइनली डिजाइन यह जरा दिस इज योर फाइन सी इज योर फाइनल डिजाइन, फाइनल डिजाइन मैं तुहाडे इस साइड पर भी बनाता है ठीक है, ताकि तुहानूं कन्फ्यूजन आ रहे। सो यह सी तुहाडा सटन क्रेप वीप का डिजाइन, फोर्थ टाइप कंस्ट्रक्शन ऑफ क्रेप वीप बाय सुपर इंपोजिंग मैथड। सो मैं उम्मीद है कि तुहानूं यह समझ लग गया होगा, अगर किसी तरह की कोई परेशानी होगी तो तुम मैं दस सकते हो। थैंक यू।